ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਦੇ ਪ੍ਰਯੋਗਵਾਦੀ ਨਾਟਕਕਾਰ ਕਪੂਰ ਸਿੰਘ ਘੁੰਮਣ ਜੀ ਦੇ ਬਾਰੇ ਪੜ੍ਹਾਂਗੇ। ਕਪੂਰ ਸਿੰਘ ਘੁੰਮਣ ਨੂੰ ਇੱਕ ਪ੍ਰਯੋਗਵਾਦੀ ਨਾਟਕਕਾਰ ਦੇ ਤੌਰ 'ਤੇ ਜਾਣਿਆ ਜਾਂਦਾ ਹੈ ਅਤੇ ਉਹ ਤੀਜੀ ਪੀੜ੍ਹੀ ਦੇ ਨਾਟਕਕਾਰ ਨੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਪੜ੍ਹਿਆ ਸੀ ਕਿ ਬਲਵੰਤ ਗਾਰਗੀ ਜੀ ਦੂਜੀ ਪੀੜ੍ਹੀ ਦੇ ਨਾਟਕਕਾਰ ਨੇ ਅਤੇ ਕਪੂਰ ਸਿੰਘ ਘੁੰਮਣ ਤੀਜੀ ਪੀੜ੍ਹੀ ਦੇ ਨਾਟਕਕਾਰ ਨੇ। ਅਤੇ ਜੇਕਰ ਉਹਨਾਂ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ 2 ਫਰਵਰੀ 1927 ਨੂੰ ਪਿਤਾ ਬੁੱਢਾ ਸਿੰਘ ਅਤੇ ਮਾਤਾ ਹਰਨਾਮ ਸਿੰਘ ਕੌਰ ਦੇ ਘਰ ਹੋਇਆ ਸੀ ਅਤੇ ਕਪੂਰ ਸਿੰਘ ਘੁੰਮਣ ਦਾ ਜਨਮ ਜਿਹੜਾ ਪਿੰਡ ਦੁਲਰੀਕੇ ਜ਼ਿਲ੍ਹਾ ਸਿਆਲਕੋਟ ਵਿੱਚ ਹੁੰਦਾ ਗਾ ਅਤੇ ਉਹਨਾਂ ਦਾ ਵਿਆਹ ਮਨਜੀਤ ਕੌਰ ਨਾਲ ਹੋਇਆ ਅਤੇ ਉਹਨਾਂ ਦੇ ਘਰ 4 ਬੱਚੇ ਪੈਦਾ ਹੋਏ। ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਉਹ ਸ਼ੁਰੂਆਤੀ ਦੌਰ ਵਿੱਚ ਆਪਣੇ ਕੋਲ ਸਮੇਂ ਲਈ ਅਧਿਆਪਨ ਦਾ ਕਾਰਜ ਕੀਤਾ ਅਤੇ ਸਾਲ 1947 ਵਿੱਚ ਦਿੱਲੀ ਦੇ ਅਨੁਵਾਦਕ ਦੇ ਤੌਰ 'ਤੇ ਨਿਯੁਕਤ ਹੋਏ ਅਤੇ ਸੈਨਿਕ ਸਮਾਚਾਰ ਵਿੱਚ ਕਾਫ਼ੀ ਸਮਾਂ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਰਹੇ। ਸੈਨਿਕ ਸਮਾਚਾਰ ਵਿੱਚ ਕਪੂਰ ਸਿੰਘ ਘੁੰਮਣ ਡਾਇਰੈਕਟਰ ਭਾਸ਼ਾ ਵਿਭਾਗ ਪਟਿਆਲਾ ਅਤੇ ਡਾਇਰੈਕਟਰ ਪੰਜਾਬ ਰਾਜ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਚੰਡੀਗੜ੍ਹ ਵਿੱਚ ਵੀ ਸੇਵਾ ਨਿਭਾਉਂਦੇ ਰਹੇ ਨੇ ਅਤੇ ਕਪੂਰ ਸਿੰਘ ਘੁੰਮਣ ਨੂੰ ਰੰਗਮੰਚ ਦੇ ਨੇੜੇ ਲਿਆਉਣ ਦੇ ਵਿੱਚ 2 ਵਿਅਕਤੀਆਂ ਦਾ ਅਹਿਮ ਯੋਗਦਾਨ ਮੰਨਿਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਆਉਂਦਾ ਗਾ ਜੀ ਉਹਨਾਂ ਦੀ ਭੂਆ ਦਾ ਪੁੱਤਰ ਇਕਬਾਲ ਸਿੰਘ ਮੱਲੀ, ਜੋ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਹਾਇਰ ਸੈਕੰਡਰੀ ਸਕੂਲ ਕਰੋਲਬਾਗ ਨਵੀਂ ਦਿੱਲੀ ਦੀ ਲਾਇਬ੍ਰੇਰੀ ਵਿੱਚ ਮੁਲਾਜ਼ਮ ਸੀ। ਮੱਲੀ ਨੇ ਘੁੰਮਣ ਦੇ ਮੁੱਢਲੇ ਇਕਾਂਗੀ ਆਪ ਹੀ ਖੇਡੇ ਅਤੇ ਜਿਸ ਵਿੱਚ ਘੁੰਮਣ ਨੇ ਸਿਰਫ ਇੱਕ ਅਦਾਕਾਰ ਦੇ ਵਜੋਂ ਹਿੱਸਾ ਲਿਆ। ਦੂਜੇ ਵਿਅਕਤੀ ਸਨ ਪ੍ਰੋਫੈਸਰ ਆਈ ਸੀ ਨੰਦਾ, ਜੋ ਪੰਜਾਬੀ ਨਾਟਕ ਅਤੇ ਰੰਗਮੰਚ ਦੇ ਮੋਢੀ ਸਾਏ ਸਨ ਅਤੇ ਉਹਨਾਂ ਨੇ 1955 ਵਿੱਚ ਘੁੰਮਣ ਨੇ ਆਪਣੇ ਇਕਾਂਗੀ ਖੜਾਉਣ ਲਈ ਬਕਾਇਦਾ ਰੂਪਕ ਕਲਾ ਸੰਗਮ ਨਾਂ ਦੀ ਇੱਕ ਮੰਡਲੀ ਬਣਾਈ ਸੀ। ਕਪੂਰ ਸਿੰਘ ਘੁੰਮਣ ਜੀ ਨੇ ਰੂਪਕ ਕਲਾ ਸੰਗਮ ਨਾਂ ਦੀ ਅਤੇ ਜਿਸ ਦੀ ਪ੍ਰਧਾਨਗੀ ਆਪਣੇ ਆਈ ਸੀ ਨੰਦਾ ਜੀ ਨੂੰ ਸੌਂਪ ਦਿੱਤੀ ਸੀ। ਰੂਪਕ ਕਲਾ ਸੰਗਮ ਨਾਟਕ ਮੰਡਲੀ ਵੱਲੋਂ ਪੰਜਾਬੀ ਸਾਹਿਤ ਅਕਾਡਮੀ ਦੀ ਸਾਲਾਨਾ ਕਾਨਫਰੰਸ ਸਮੇਂ ਉਹਨਾਂ ਦਾ ਲਿਖਿਆ ਇਕਾਂਗੀ ਜੈਲਦਾਰ ਪੇਸ਼ ਕੀਤਾ ਗਿਆ। ਜੈਲਦਾਰ ਇਕਾਂਗੀ ਉਹਨਾਂ ਨੇ ਖੇਡਿਆ ਉੱਥੇ। ਇਸ ਇਕਾਂਗੀ ਵਿੱਚ ਆਈ ਸੀ ਨੰਦਾ ਨੇ ਵੀ ਭਾਗ ਲਿਆ ਅਤੇ ਇਸਦੀ ਸਫਲਤਾ ਤੋਂ ਪ੍ਰੇਰਿਤ ਹੋ ਕੇ ਘੁੰਮਣ ਨਾਟਕ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰੁੱਝ ਗਿਆ। ਉਹ ਈਸ਼ਵਰ ਚੰਦਰ ਨੰਦਾ ਜੀ ਨੂੰ ਆਪਣੀ ਕਲਾ ਦਾ ਗੁਰੂ ਮੰਨਦੇ ਸਨ ਅਤੇ ਘੁੰਮਣ ਨੇ ਆਪਣੇ ਨਵੇਂ ਯਤਨਾਂ ਦਾ ਸਭ ਤੋਂ ਪਹਿਲਾ ਉਦਾਹਰਣ ਸਾਲ 1954 ਦੇ ਵਿੱਚ ਕੱਲੋ ਨਾਂ ਦੀ ਇਕਾਂਗੀ ਲਿਖ ਕੇ ਅਤੇ ਇੰਟਰ ਸਕੂਲ ਵਿੱਚ ਇਸ ਨੂੰ ਖੇਡ ਕੇ ਪੇਸ਼ ਕੀਤਾ। ਉਹ ਪ੍ਰਯੋਗਵਾਦੀ ਨਾਟਕਕਾਰ ਦੇ ਤੌਰ 'ਤੇ ਇਸ ਲਈ ਜਾਣੇ ਜਾਂਦੇ ਨੇ ਕਿਉਂਕਿ ਉਹ ਨਾਟਕਾਂ ਦੇ ਵਿੱਚ ਨਵੇਂ ਨਵੇਂ ਪ੍ਰਯੋਗ ਕਰਦੇ ਰਹੇ ਨੇ ਅਤੇ ਆਪਣੇ ਪ੍ਰਯੋਗਾਂ ਦੀ ਸ਼ੁਰੂਆਤ ਆ ਜਿਹੜੀ ਕੱਲੋ ਨਾਂ ਦੀ ਇਕਾਂਗੀ ਤੋਂ ਕਰਦੇ ਨੇ ਅਤੇ ਇਸ ਨੂੰ ਇੰਟਰ ਸਕੂਲ ਵਿੱਚ ਖੇਡਦੇ ਵੀ ਨੇ ਅਤੇ 1956 ਦੇ ਵਿੱਚ ਦਿੱਲੀ ਸਟੇਟ ਇੰਟਰ ਸਕੂਲ ਡਰਾਮੈਟਿਕ ਕੰਪੀਟੀਸ਼ਨ ਵਿੱਚ ਵੱਖ ਵੱਖ ਭਾਸ਼ਾਵਾਂ ਵਿੱਚ ਹੋਣ ਵਾਲੇ 3 ਦਰਜਨ ਦੇ ਲਗਭਗ ਖੇਡੇ ਗਏ ਨਾਟਕਾਂ ਦੇ ਵਿੱਚੋਂ ਘੁੰਮਣ ਦੇ ਇਸ ਇਕਾਂਗੀ ਨੂੰ ਪਹਿਲਾ ਇਨਾਮ ਵੀ ਪ੍ਰਾਪਤ ਹੋਇਆ ਸੀ। ਜੇਕਰ ਕੱਲੋ ਇਕਾਂਗੀ ਦੇ ਵਿਸ਼ੇ ਦੀ ਗੱਲ ਕਰੀਏ ਤਾਂ ਇੱਕ ਅਛੂਤ ਕੰਨਿਆ ਕੱਲੋ ਦੀ ਸਨਮਾਨਯੋਗ ਜੀਵਨ ਜੀਣ ਦੀ ਲਾਲਸਾ ਪੇਸ਼ ਕਰਦਾ ਹੈ ਕਿ ਇੱਕ ਅਛੂਤ ਨੂੰ ਕਿਹੋ ਜਿਹੇ ਜੀਵਨ ਗੁਜ਼ਾਰਨਾ ਪੈਂਦਾ ਅਤੇ ਉਹ ਸਨਮਾਨਯੋਗ ਜੀਵਨ ਜਿਉਣਾ ਚਾਹੁੰਦੇ ਨੇ, ਉਹਨਾਂ ਦੇ ਜਿਹੜਾ ਦੁਖਾਂਤ ਆ ਉਸ ਨੂੰ ਪੇਸ਼ ਕਰਦਾ ਇਕਾਂਗੀ ਹੈ। ਇਸ ਵਾਰੇ ਉਹਨਾਂ ਨੇ 3 ਹੋਰ ਇਕਾਂਗੀਆਂ ਜਿਵੇਂ ਭਾਬੀ ਜਨਤਾ, ਮੇਲਾ ਅਤੇ ਸੇਵਾ ਦਾ ਮੇਵਾ ਵੀ ਲਿਖੀਆਂ। ਉਹਨਾਂ ਨੇ ਕਈ ਨਾਟਕ ਇਹੋ ਜਿਹੇ ਸੀਗੇ ਜਿਹੜੇ ਕਿ ਪਹਿਲਾਂ ਇਕਾਂਗੀ ਰੂਪ 'ਚ ਛਪਦੇ ਨੇ ਅਤੇ ਬਾਅਦ ਦੇ ਵਿੱਚ ਪੂਰੇ ਨਾਟਕ ਦੇ ਰੂਪ ਵਿੱਚ। ਜੇਕਰ ਉਹਨਾਂ ਨਾਟਕਾਂ ਦੀ ਗੱਲ ਕਰੀਏ, ਉਹਨਾਂ ਇਕਾਂਗੀਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚੋਂ ਪ੍ਰਮੁੱਖ ਆਉਂਦਾ ਜੀ ਝੁੰਗਲ ਮਾਟਾ ਇਕਾਂਗੀ, ਜੋ ਬਾਅਦ ਦੇ ਵਿੱਚ ਜ਼ਿੰਦਗੀ ਤੋਂ ਦੂਰ ਨਾਂ ਦੇ ਸਿਰਲੇਖ ਹੇਠ ਛਪਦਾ ਗਾ ਅਤੇ ਇਹ ਪੂਰਾ ਨਾਟਕ ਦੇ ਰੂਪ ਵਿੱਚ ਛਪਦਾ ਗਾ। ਅਤੇ ਇਸ ਤਰ੍ਹਾਂ ਭੁੱਖੀ ਜ਼ਿੰਦਗੀ ਜਿਹੜਾ ਇਕਾਂਗੀ ਆ ਜਿਹੜਾ ਬਾਅਦ ਦੇ ਵਿੱਚ ਪੁਤਲੀ ਘਰ ਨਾਂ ਦੇ ਹੇਠ ਛਪਦਾ ਗਾ। ਇਸੇ ਤਰ੍ਹਾਂ ਇੱਕ ਹੋਰ ਇਕਾਂਗੀ ਉਧਾਲੀ ਹੋਈ ਕੁੜੀ, ਉਸਦਾ ਇੱਕ ਪ੍ਰਸਿੱਧ ਇਕਾਂਗੀ ਹੈ ਜੋ ਕਿ ਹਿੰਦ ਪਾਕ ਵਿਭਾਜਨ ਸਮੇਂ ਸਮੂਹਿਕ ਨਰਸੰਹਾਰ ਅਤੇ ਔਰਤਾਂ ਦੀ ਬੇਪਤੀ ਦੇ ਦੁਖਾਂਤ ਨਾਲ ਜੁੜੀ ਇੱਕ ਵਿਅੰਗਾਤਮਕ ਰਚਨਾ ਗੀ। ਇਸ ਸਮੇਂ 1947 ਦੀ ਵੰਡ ਸਮੇਂ ਪੈਦਾ ਹੋਏ ਦੁਖਾਂਤ ਨੂੰ ਪੇਸ਼ ਕੀਤਾ ਗਿਆ ਕਿ ਕਿਸ ਤਰ੍ਹਾਂ ਔਰਤਾਂ ਦੇ ਨਾਲ ਉਸ ਸਮੇਂ ਵੀ ਜ਼ੁਲਮ ਕੀਤਾ ਗਿਆ, ਨਰਸੰਹਾਰ ਹੋਇਆ, ਬਹੁਤ ਸਾਰੇ ਲੋਕਾਂ ਨੂੰ ਜਾਨਾਂ ਗਵਾਉਣੀਆਂ ਪਈਆਂ। ਉਸ ਸਮੇਂ ਦੇ ਦੁਖਾਂਤ ਨੂੰ ਇਸ ਨਾਟਕ ਦੇ ਵਿੱਚ ਵਿਅੰਗਾਤਮਕ ਰੂਪ 'ਚ ਪੇਸ਼ ਕੀਤਾ ਗਿਆ। ਇਸ ਲਈ ਕੌਣ ਜ਼ਿੰਮੇਵਾਰ ਆ? ਇਸ ਨਾਟਕ ਨੂੰ ਪਹਿਲੀ ਵਾਰ ਬਲਰਾਜ ਸਾਹਣੀ ਜੀ ਦੇ ਨਿਰਦੇਸ਼ਨ ਹੇਠ ਬੰਬਈ ਦੇ ਕਲਾਕਾਰਾਂ ਨੇ ਖੇਡਿਆ ਸੀ। ਬਲਰਾਜ ਸਾਹਣੀ ਦੇ ਨਿਰਦੇਸ਼ਨਾਂ ਦੇ ਹੇਠ ਬੰਬਈ ਦੇ ਕਲਾਕਾਰਾਂ ਨੇ ਖੇਡਿਆ ਸੀਗਾ। ਜਿੰਨੇ ਨਾਟਕ ਉਸ ਵੱਲੋਂ ਪੇਸ਼ ਕੀਤੇ ਗਏ, ਕਪੂਰ ਸਿੰਘ ਘੁੰਮਣ ਦੇ ਨਾਟਕਾਂ ਦੀ ਵਿਸ਼ੇਸ਼ਤਾ ਗਈ ਕਿ ਜਿੰਨੇ ਵੀ ਨਾਟਕ ਉਹਨਾਂ ਦੇ ਹੁਣ ਤੱਕ ਪੇਸ਼ ਕੀਤੇ ਨੇ ਹੋਰ ਕਿਸੇ ਨਾਟਕਕਾਰ ਵੱਲੋਂ ਕੀਤੇ ਗਏ ਹੋਣ,
ਇਸੇ ਤਰ੍ਹਾਂ ਜਿੰਨੇ ਨਾਟਕ ਪ੍ਰਯੋਗ ਘੁੰਮਣ ਨੇ ਰੰਗਮੰਚ 'ਤੇ ਕੀਤੇ ਹੋਰ ਕਿਸੇ ਨਾਟਕਕਾਰ ਨੇ ਇੰਨਾ ਹੰਭਲਾ ਨਹੀਂ ਮਾਰਿਆ ਵੀ ਜਿੰਨੇ ਪ੍ਰਯੋਗ ਕਪੂਰ ਸਿੰਘ ਘੁੰਮਣ ਆਪਣੇ ਨਾਟਕਾਂ ਦੇ ਵਿੱਚ ਕਰਦੇ ਰਹੇ ਨੇ। ਅਤੇ ਰੰਗਮੰਚ ਆਲੋਚਕ ਦੇ ਰੂਪ ਵਿੱਚ ਵੀ ਘੁੰਮਣ ਆਪਣਾ ਯੋਗਦਾਨ ਪਾਉਂਦੇ ਨੇ। ਉਹ ਸਾਹਿਤ ਅਕਾਡਮੀ ਲੁਧਿਆਣਾ ਦੁਆਰਾ ਕੱਢੇ ਜਾ ਰਹੇ ਤ੍ਰੈ ਮਾਸਿਕ ਵਿੱਚ ਰੂਪਕ ਹਰੀ ਨਾਂ ਦਾ ਇੱਕ ਗੁਪਤ ਨਾਂ ਰੱਖਦੇ ਨੇ ਆਪਣਾ, ਅਤੇ ਉਸ ਗੁਪਤ ਨਾਂ ਦੇ ਹੇਠ ਰੰਗਮੰਚੀ ਗਤੀਵਿਧੀਆਂ ਅਤੇ ਟਿੱਪਣੀਆਂ ਕਰਨੀਆਂ ਸ਼ੁਰੂ ਕਰਦੇ ਨੇ, ਆਲੋਚਨਾਤਮਕ ਟਿੱਪਣੀਆਂ। ਆਪਣੇ ਇਸ ਤੋਂ ਬਿਨਾਂ ਜਿਵੇਂ ਪੱਤਰਕਾਵਾਂ, ਵੱਖ ਵੱਖ ਪੱਤਰਕਾਵਾਂ ਦੇ ਵਿੱਚ ਵੀ ਆਲੋਚਨਾ ਕਰਦੇ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਅਜੀਤ, ਦ੍ਰਿਸ਼ਟੀ, ਪੰਜਾਬੀ ਟ੍ਰਿਬਿਊਨ, ਆਲੋਚਨਾ ਅਤੇ ਨੀਰਮਣੀ ਪ੍ਰਮੁੱਖ ਹਨ। ਪੰਜਾਬੀ ਵਿੱਚ ਰੰਗਮੰਚੀ ਆਲੋਚਨਾ ਦਾ ਸਹੀ ਅਰਥਾਂ ਦੇ ਵਿੱਚ ਸ਼ੁਰੂਆਤ ਆ ਜਿਹੜੀ ਕਪੂਰ ਸਿੰਘ ਘੁੰਮਣ ਜੀ ਨੇ ਕੀਤੀ ਸੀ। ਜੇਕਰ ਮਾਣ ਸਨਮਾਨ ਅਤੇ ਪੁਰਸਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਭਾਰਤੀ ਸਾਹਿਤ ਅਕਾਡਮੀ ਨਵੀਂ ਦਿੱਲੀ ਵੱਲੋਂ ਪਾਗਲ ਲੋਕ ਦੇ ਲਈ ਸਾਹਿਤ ਅਕਾਦਮੀ ਦਾ ਅਵਾਰਡ 1984 ਦੇ ਵਿੱਚ ਮਿਲਦਾ, ਅਤੇ ਵਿਚਾਰ ਮੰਚ ਕਨੇਡਾ ਵੱਲੋਂ ਸਨਮਾਨ 1985 ਦੇ ਵਿੱਚ ਮਿਲਦਾ। ਹੁਣ ਉਹਨਾਂ ਦੇ ਸੰਪੂਰਨ ਰਚਨਾਵਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਕਾਂਗੀਆਂ ਦੇ ਬਾਰੇ, ਇਕਾਂਗੀ ਸੰਗ੍ਰਹਿ ਨੇ ਜਿਹੜੇ ਰੱਬ ਦੇ ਰੰਗ 1956, ਜੈਲਦਾਰ 1956, ਗਲਤ ਕੀਮਤਾਂ 1958, ਦੋ ਜੋਤਾਂ ਦੋ ਮੂਰਤਾਂ 1958, ਪੰਜੇਬ 1961, ਕਵੀ ਅਤੇ ਕਵਿਤਾ 1962, ਕੱਚ ਦੇ ਗਜਰੇ 1969, ਝੁੰਗਲ ਮਾਟਾ 1975 ਜਿਹੜਾ ਬਾਅਦ ਦੇ ਵਿੱਚ ਪੂਰਾ ਨਾਟਕ ਬਣਦਾ, ਨਿਰੰਤਰ ਚੱਲਦੇ ਨਾਟਕ ਅਤੇ ਸੰਤਾਪ 1982, ਦੋ ਕੁੜੀਆਂ 12 ਨਾਟਕ 1975, ਮਣੰਤਰ ਕੀ ਪੀੜ 1976, ਇਸ ਪਾਰ ਉਸ ਪਾਰ 1968 ਦੇ ਵਿੱਚ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਹੁੰਦੇ ਨੇ। ਅਤੇ ਸੰਪੂਰਨ ਨਾਟਕਾਂ ਦੇ ਵਿੱਚ ਅਣਹੋਣੀ 1957, ਬੰਦ ਗਲੀ 1957, ਜਿਉਂਦੀ ਲਾਸ 1960, ਪੁਤਲੀ ਘਰ 1966, ਜ਼ਿੰਦਗੀ ਤੋਂ ਦੂਰ 1966, ਅਤੀਤ ਦੇ ਪਰਛਾਵੇਂ 1969, ਵਿਸਮਾਦ ਨਾਦ 1969 ਪ੍ਰਕਾਸ਼ਿਤ ਹੁੰਦੇ ਨੇ। ਅਤੇ ਮਾਨਸ ਕੀ ਇੱਕ ਜਾਤ 1969, ਬੁਝਾਰਤ 1970, ਮੂਕ ਸੰਸਾਰ 1977, ਰਾਣੀ ਕੋਕਲਾ 1981, ਰੋਡਾ ਜਲਾਲੀ 1982, ਪਾਗਲ ਲੋਕ 1982, ਆਜ਼ਾਦੀ ਦਾ ਸੁਪਨਾ 1900। ਸੰਪਾਦਨਾ ਦੀ ਗੱਲ ਕਰੀਏ ਤਾਂ ਪਰਦਿਆਂ ਦੇ ਆਰ ਪਾਰ 1967 ਦੇ ਵਿੱਚ ਇਕਾਂਗੀ ਸੰਗ੍ਰਹਿ, ਰੰਗ ਬਿਰੰਗੇ ਮੰਚ 1968 ਇਕਾਂਗੀ ਸੰਗ੍ਰਹਿ, ਛੇ ਦਰ ਇਕਾਂਗੀ ਸੰਗ੍ਰਹਿ, ਸੱਤ ਦੁਆਰ ਇਕਾਂਗੀ ਸੰਗ੍ਰਹਿ, ਗੁਰੂ ਗੋਬਿੰਦ ਸਿੰਘ ਮਾਰਗ 1973 ਦੇ ਵਿੱਚ ਪ੍ਰਕਾਸ਼ਿਤ ਹੁੰਦਾ ਇਕਾਂਗੀ ਸੰਗ੍ਰਹਿ। ਅਨੁਵਾਦ ਦੇ ਵਿੱਚ ਉਹਨਾਂ ਨੇ ਟੈਗੋਰ ਡਰਾਮਾ 1962 ਦੇ ਵਿੱਚ ਅਨੁਵਾਦ ਕਰਦੇ ਨੇ। ਸੋ ਇਹ ਸੀ ਕਪੂਰ ਸਿੰਘ ਘੁੰਮਣ ਜੀ ਦਾ ਜੀਵਨ, ਉਹਨਾਂ ਦੀਆਂ ਰਚਨਾਵਾਂ ਦੇ ਬਾਰੇ ਸੰਖੇਪ ਦੇ ਵਿੱਚ ਜਾਣਕਾਰੀ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈੱਲ ਦਾ ਆਈਕੋਨ ਵੀ ਪ੍ਰੈੱਸ ਕਰ ਦਿਓ ਤਾਂ ਕਿ ਤੁਹਾਨੂੰ ਸਮੇਂ ਸਿਰ ਵੀਡੀਓ ਦਾ ਪਤਾ ਲੱਗ ਸਕੇ। ਸ਼ੁਕਰੀਆ ਜੀ।